ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬੜੇ ਹੀ ਪਿਆਰੇ ਰਿਸ਼ਤੇ ਦਾ ਜ਼ਿਕਰ ਕਰਨ ਜਾ ਰਹੀ ਹਾਂ। ਉਹ ਰਿਸ਼ਤਾ ਜਿਸ ਦੀ ਛਾਪ ਸਾਡੇ ਜ਼ਿੰਦਗੀ ਦੇ ਹਰੇਕ ਪੜਾਅ 'ਤੇ ਸਾਨੂੰ ਮਹਿਸੂਸ ਹੁੰਦੀ ਹੈ। ਜਾਣਦੇ ਹੋ ਉਹ ਰਿਸ਼ਤਾ ਕਿਹੜਾ ਹੈ? ਉਸ ਰਿਸ਼ਤੇ ਦਾ ਨਾਮ ਹੈ ਮਾਂ। ਮਾਂ ਦੇ ਹੁੰਦਿਆਂ ਸਾਨੂੰ ਕਿਸੇ ਚੀਜ਼ ਦੀ ਫਿਕਰ ਨਹੀਂ ਹੁੰਦੀ, ਔਰ ਜਦੋਂ ਮਾਂ ਚਲੀ ਜਾਂਦੀ ਹੈ ਤਾਂ ਸਾਨੂੰ ਮਾਂ ਦੀ ਜੋ ਕਮੀ ਮਹਿਸੂਸ ਹੁੰਦੀ ਹੈ ਉਹ ਕਮੀ ਖੁਦ ਰੱਬ ਵੀ ਪੂਰੀ ਨਹੀਂ ਕਰ ਸਕਦਾ। ਮਾਂ ਤਾਂ ਸਿਰਫ ਮਾਂ ਹੀ ਹੁੰਦੀ ਹੈ। ਇੱਕ ਕਵਿਤਾ ਲਿਖੀ ਹੈ ਮੈਂ, ਜੋ ਕਿ ਸਮਰਪਿਤ ਹੈ ਉਹਨਾਂ ਸਾਰੀਆਂ ਮਾਵਾਂ ਨੂੰ ਜੋ ਆਪਣੀ ਧੀ ਨੂੰ ਅਲਵਿਦਾ ਕਹਿ ਗਈਆਂ ਨੇ। ਕਿਉਂਕਿ ਰਿਸ਼ਤੇ ਹੋਰ ਭਾਵੇਂ ਬਥੇਰੇ ਨੇ, ਪਰ ਜੋ ਰਿਸ਼ਤਾ ਧੀ ਦਾ ਆਪਣੀ ਮਾਂ ਦੇ ਨਾਲ ਹੁੰਦਾ ਹੈ, ਇੰਨਾ ਡੂੰਘਾ ਅਤੇ ਇੰਨਾ ਨਿੱਘਾ ਰਿਸ਼ਤਾ ਦੁਨੀਆ ਵਿੱਚ ਹੋਰ ਕੋਈ ਨਹੀਂ ਹੈ। ਕਵਿਤਾ ਪੜ੍ਹਨ ਜਾ ਰਹੀ ਹਾਂ। ਕਵਿਤਾ ਦਾ ਨਾਮ ਹੈ ਮਾਂ ਹੁਣ ਚਲੀ ਗਈ ਹੈ। ਦਿਨ ਮੇਰੇ ਦੀ ਸ਼ੁਰੂਆਤ ਸੀ ਹੁੰਦੀ ਤੇਰੇ ਨਾਂ ਦੀ ਅਰਦਾਸ ਨਾਲ, ਦਿਨ ਮੇਰੇ ਦੀ ਸ਼ੁਰੂਆਤ ਸੀ ਹੁੰਦੀ ਤੇਰੇ ਨਾਂ ਦੀ ਅਰਦਾਸ ਨਾਲ, ਰਾਤ ਨੂੰ ਸੀ ਨੀਂਦ ਆਉਂਦੀ ਸੁਣ ਕੇ ਤੇਰੀ ਆਵਾਜ਼ ਨਾਲ, ਤੇਰੇ ਨਾਲ ਸੀ ਹਰ ਸਾਹ ਜੁੜਿਆ ਮੇਰਾ, ਤੇਰੇ ਨਾਲ ਸੀ ਹਰ ਸਾਹ ਜੁੜਿਆ ਮੇਰਾ, ਦੱਸ ਰੂਹ ਨੂੰ ਆਪਣੀ ਕਿਵੇਂ ਸਮਝਾਵਾਂ, ਮਾਂ ਹੁਣ ਚਲੀ ਗਈ ਹੈ। ਇੱਕ ਬਾਦਸ਼ਾਹੀ ਮਾਣੀ ਸੀ ਅਸੀਂ ਮਾਂ ਬਾਪ ਦੇ ਘਰ ਵਿੱਚ, ਇੱਕ ਬਾਦਸ਼ਾਹੀ ਮਾਣੀ ਸੀ ਅਸੀਂ ਮਾਂ ਬਾਪ ਦੇ ਘਰ ਵਿੱਚ, ਘਰ ਛੋਟਾ ਪਰ ਖੁਸ਼ੀਆਂ ਬਹੁਤ ਸੀ ਮਾਂ ਬਾਪ ਦੇ ਘਰ ਵਿੱਚ, ਬੀਤੇ ਹੋਏ ਪਲਾਂ ਦੇ ਅਕਸ, ਬੀਤੇ ਹੋਏ ਪਲਾਂ ਦੇ ਅਕਸ ਜਦ ਅੱਖਾਂ ਮੂਹਰੇ ਬੰਦੇ ਨੇ, ਬਾਬਲ ਦੀ ਗੋਦ ਅਤੇ ਮਾਂ ਦੀ ਗਲਵਕੜੀ ਬੜੇ ਹੀ ਯਾਦ ਆਉਂਦੇ ਨੇ, ਹੁਣ ਨਾ ਉਹ ਬੁੱਕਲ ਦਾ ਨਿੱਘ ਮਿਲਣਾ, ਹੁਣ ਨਾ ਉਹ ਬੁੱਕਲ ਦਾ ਨਿੱਘ ਮਿਲਣਾ, ਨਾ ਹੀ ਦੇਣਾ ਕਿਸੇ ਨੇ ਪਿਆਰ, ਮਾਂ ਹੁਣ ਚਲੀ ਗਈ ਹੈ, ਮਾਂ ਹੁਣ ਚਲੀ ਗਈ ਹੈ। ਸਾਡੀ ਛੁੱਟੀਆਂ ਦੀ ਉਡੀਕ ਮਾਂ ਤੈਨੂੰ ਸਭ ਤੋਂ ਵੱਧ ਸੀ ਹੁੰਦੀ, ਸਾਡੀ ਛੁੱਟੀਆਂ ਦੀ ਉਡੀਕ ਮਾਂ ਤੈਨੂੰ ਸਭ ਤੋਂ ਵੱਧ ਸੀ ਹੁੰਦੀ, ਕਿਸੇ ਤਿਉਹਾਰ ਤੋਂ ਵੱਧ ਤਿਆਰੀਆਂ ਤੂੰ ਸਾਡੇ ਆਉਣ ਦੀ ਸੀ ਕਰਦੀ, ਵਾਪਿਸ ਜਾਣ ਤੋਂ ਪਹਿਲਾਂ ਹੀ, ਵਾਪਿਸ ਜਾਣ ਤੋਂ ਪਹਿਲਾਂ ਹੀ ਮੁੜ ਆਉਣ ਦਾ ਸਮਾਂ ਤੂੰ ਸੀ ਪੁੱਛਦੀ, ਇੱਕ ਪਾਸੇ ਸੁਗਾਤਾਂ ਨਾਲ ਬੰਨਦੀ, ਇੱਕ ਪਾਸੇ ਸੁਗਾਤਾਂ ਨਾਲ ਬੰਨਦੀ, ਅੱਖਾਂ ਵਿੱਚੋਂ ਅੱਥਰੂ ਘੇਰਦੀ, ਕਰਦੀ ਸੀ ਤੂੰ ਵਿਦਾ, ਹੁਣ ਨਹੀਂ ਕਿਸੇ ਨੇ ਆਉਣ ਲਈ ਕਹਿਣਾ ਮਾਂ, ਹੁਣ ਨਹੀਂ ਕਿਸੇ ਨੇ ਆਉਣ ਲਈ ਕਹਿਣਾ, ਨਾ ਕਰਨੀ ਕਿਸੇ ਉਡੀਕ, ਨਾ ਹੀ ਕਰਨੀ ਕਿਸੇ ਨੇ ਚਾਹ, ਉਹ ਦਿਲਾ ਮਾਂ ਹੁਣ ਚਲੀ ਗਈ ਹੈ, ਮਾਂ ਹੁਣ ਚਲੀ ਗਈ ਹੈ। ਮਾਂ ਦਿਲ ਵਿੱਚ ਆਪਣੇ ਤੂੰ ਮੇਰੇ ਕਿੰਨੇ ਹੀ ਦੁੱਖ ਦਰਦ ਲਕੋਈ ਬੈਠੀ ਸੀ, ਮਾਂ ਦਿਲ ਵਿੱਚ ਆਪਣੇ ਤੂੰ ਮੇਰੇ ਕਿੰਨੇ ਹੀ ਦੁੱਖ ਦਰਦ ਲਕੋਈ ਬੈਠੀ ਸੀ, ਧੀਏ ਘਬਰਾ ਨਾ, ਧੀਏ ਘਬਰਾ ਨਾ, ਮੈਂ ਪਾਠ ਕਰਾਂਗੀ, ਇੱਕ ਦਿਨ ਸਭ ਕੁਝ ਠੀਕ ਹੋ ਜਾਏਗਾ, ਤੂੰ ਇਹੀ ਦਿਲਾਸਾ ਦਿੰਦੀ ਸੀ। ਦਿਲਾ ਹੁਣ ਨਾ ਕਿਸੇ ਨਾਲ ਵੀ ਦਿਲ ਫੜੋਲੀ, ਹੁਣ ਨਾ ਕਿਸੇ ਨੂੰ ਆਪਣਾ ਦੁੱਖ ਸੁਣਾਵੀ, ਸਭ ਰਿਸ਼ਤੇ ਝੂਠੇ ਅਤੇ ਮਤਲਬੀ, ਸਭ ਰਿਸ਼ਤੇ ਝੂਠੇ ਅਤੇ ਮਤਲਬੀ, ਹਰ ਕੋਈ ਤੇਰੇ ਦੁੱਖ ਦਾ
मजाक बनाउन लई है तैयार। माँ हुन चली गई है, माँ हुन चली गई है। अगलियां लाइन्स मेरी माँ लई, जिहड़ी मेरी छोटी भैन दे विआह तों 2 दिन पहला ही रब कोल चली गई। लाइना पेश हन। छोटी धी दे विआह दी तैनू हरदम फिकर सी रहिंदी, छोटी धी दे विआह दी तैनू हरदम फिकर सी रहिंदी। मेरे जान तो बाद किते रुल ना जावे मेरी धी, मेरे जान तो बाद किते रुल ना जावे मेरी धी। तू हर पल यही सी कहिंदी, एक दिन आया धी दा तू हत्थी काज रचाया, धी दा तू हत्थी काज रचाया। चावां विच तू सब नू आउण दा सद्दा पाया, शगन विहार करदी तू, शगन विहार करदी तू। विच्चों विच अखां सी भरदी, विच्चों विच अखां सी भरदी कि हुण धी ने तुर जाना है, कि हुण धी ने तुर जाना है। पर धी दे जान तो 2 दिन पहला, पर धी दे जान तो 2 दिन पहला तैनू रब ने अपने कोल बुलाया। रब कहिंदा जिस दे लई मैं तैनू सी मुल दित्ती, रब कहिंदा जिस दे लई मैं तैनू सी मुलत दित्ती। हुण ओ कारज है सवर गया। भैन नू गई सी मैं डोली बिठाउण, भैन नू मैं गई सी डोली बिठाउण। पर पता नहीं सी भैन तो पहला मैं तैनू सी तोड़ना माँ। माँ हुण चली गई है, माँ हुण चली गई है। रब नू मन्नन वालियां ते, रब नू मन्नन वालियां ते बथेरे कष्ट आउंदे देखे मैं। एक हाथ नाल सवेरे माँ नू तोड़ के, एक हाथ नाल सवेरे माँ नू तोड़ के, दूसरे हाथ नाल शाम नू भैन दे शगन विहार किते मैं। एक हाथ नाल सवेरे माँ नू तोड़ के, दूसरे हाथ नाल शाम नू भैन दे शगन विहार किते मैं। पता नहीं रब क्यों इन्ना कठोर बन गया, पता नहीं रब क्यों इन्ना कठोर बन गया। माँ मेरी नू सी धी दा रिश्ता करन जोगे मोहलत दित्ती, माँ मेरी नू सी अपनी धी दा रिश्ता करन जोगे मोहलत दित्ती। या केरा दुख देख के उसनू अपने नाल लै गया। कुछ सवालां दे जवाब हुंदे बस विधाता कोल, कुछ सवालां दे जवाब हुंदे बस उस विधाता कोल। माँ हुण चली गई है, माँ हुण चली गई है। धन्यवाद दोस्तों।